ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਫਾਈਵਰ ਤੇ ਤੁਹਾਡੇ ਨਾਲ ਹਾਂ ਸਿਮਰਨ ਹੰਸ ਤੇ ਮੇਰੇ ਨਾਲ ਮੌਜੂਦ ਨੇ ਫਰੇਮ ਵਿੱਚ ਦਿਲਰਾਜ ਗਰੇਵਾਲ। ਥੈਂਕ ਯੂ ਜੀ, ਥੈਂਕ ਯੂ। ਸਤਿ ਸ਼੍ਰੀ ਅਕਾਲ ਸਾਰੇ ਫਾਈਵਰ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਮੇਰੇ ਕੰਨੀਓ ਸ਼ੁਭਕਾਮਨਾਵਾਂ ਤੇ ਦੀਵਾਲੀ ਨਾਂਗੀ ਤੇ ਨਵੇਂ ਸਾਲ ਦੀਆਂ ਤੇ ਸੱਚੇ ਪਾਤਸ਼ਾਹ ਮਿਹਰ ਕਰ ਤੁਹਾਡੇ ਸਾਰਿਆਂ ਤੇ ਕੁਲਤੇ ਛੋਲੇ 11 ਨੂੰ। 11 ਨਵੰਬਰ ਨੂੰ ਫਿਲਮ ਆ ਰਹੀ ਹੈ ਕੁਲਤੇ ਛੋਲੇ। ਅੱਜ ਮਿਊਜ਼ਿਕ ਲਾਂਚ ਇਵੈਂਟ ਹੈ ਤੇ ਬਹੁਤ ਵਧੀਆ ਮਾਹੌਲ ਸ਼ਾਮ ਦਾ ਬਣਿਆ ਹੋਇਆ ਹੈ, ਕੀ ਕਹਿਣਾ ਹੈ? ਇਹ ਮਤਲਬ ਵਿਆਹ ਵਾਲਾ ਮਾਹੌਲ ਹੈ ਜੀ, ਹੈ ਨਾ। ਜਿਵੇਂ ਵਿਆਹ 'ਤੇ ਲਾੜੇ ਨੂੰ ਚਾਹ ਹੁੰਦਾ, ਮੈਨੂੰ ਤਾਂ ਹੀ ਚਾਹ ਹੈ ਨਾ। ਇੰਨਾ ਸਾਰਾ ਫੈਮਿਲੀ ਸਾਰੀ ਆਈ ਹੋਈ ਹੈ, ਹੈ ਨਾ। ਮੇਰੇ ਮਦਰ ਬੈਠੇ ਨੇ ਅਤੇ ਮੇਰੇ ਲਈ ਤਾਂ ਬੜੀ ਵੱਡੀ ਚੀਜ਼ ਹੈ। ਮੇਰੇ ਮੰਮਾ ਮੇਰੇ ਪਹਿਲੀ ਵਾਰ ਹੋਇਆ ਮੇਰੇ ਫੰਕਸ਼ਨ 'ਤੇ ਆਏ ਹੋਣ, ਕਿਉਂਕਿ ਮੈਂ ਯੂਨੀਵਰਸਿਟੀ 'ਚ ਵੀ ਗਾਉਂਦਾ ਹੁੰਦਾ ਸੀ ਨਾ, ਅਤੇ ਆਈ ਫੀਲ ਬਲੈਸਡ। ਅਤੇ ਅੱਜ ਅਸੀਂ ਮਿਊਜ਼ਿਕ ਲਾਂਚ 'ਤੇ ਪਹੁੰਚੇ ਹਾਂ ਕੁਲਚੇ ਛੋਲੇ ਫਿਲਮ ਦੇ, ਅਤੇ ਮੇਰੇ ਨਾਲ ਜੰਨਤ ਜ਼ੁਬੈਰ ਮੌਜੂਦ ਨੇ। ਸਤਿ ਸ਼੍ਰੀ ਅਕਾਲ, ਕਿਵੇਂ ਹੋ? ਬਹੁਤ ਹੀ ਚੰਗੀ ਹਾਂ ਮੈਂ। ਅਤੇ ਜੇ ਤੁਹਾਡੇ ਲਈ ਕੁਝ ਦੋ ਲਾਈਨਾਂ ਨੇ, ਤੇਰੀਆਂ ਬਾਤਾਂ 'ਚੋਂ ਜਾਂ ਅੱਖਾਂ 'ਚੋਂ ਕਿਸੇ ਇੱਕ ਨੇ ਇਸ਼ਕ ਕਰਾਇਆ ਏ, ਜੰਨਤ ਵਿੱਚ ਕਿੰਨਾ ਨੂਰ ਹੋਣਾ, ਤੇਰੇ ਹਾਸੇ ਅਹਿਸਾਸ ਕਰਾਇਆ। ਅਰੇ ਆਪਰੇ, ਹਾਏ, ਥੈਂਕ ਯੂ ਸੋ ਮੱਚ, ਥੈਂਕ ਯੂ। ਮਿਊਜ਼ਿਕ ਲਾਂਚ 'ਤੇ ਪਹੁੰਚੇ ਹੋ, ਕਿੰਨੀ ਕੁ ਐਕਸਾਈਟਮੈਂਟ ਹੈ? ਬਹੁਤ ਐਕਸਾਈਟਮੈਂਟ ਆ, ਔਰ ਐਕਸਾਈਟਮੈਂਟ ਤਾਂ ਆਲਰੇਡੀ ਬਹੁਤ ਸੀ, ਬਟ ਜੇ ਮੈਂ ਇੱਥੇ ਆਈ ਔਰ ਇੰਨੇ ਸਾਰੇ ਲੋਕ, ਇੰਨੀ ਸਾਰੀ ਖੁਸ਼ੀਆਂ, ਔਰ ਇੰਨਾ ਜ਼ਿਆਦਾ ਐਕਸਾਈਟਮੈਂਟ ਦੇਖਣ ਮਿਲਿਆ, ਸੋ ਔਰ ਵੀ ਜ਼ਿਆਦਾ ਅਮੇਜ਼ਿੰਗ ਫੀਲ ਹੋ ਰਿਹਾ। ਇਹੀ ਕਹਿਣਾ ਚਾਹੂੰਗੀ ਕਿ ਇੰਨਾ ਪਿਆਰ ਦੇ ਰਹੇ ਲੋਕ, ਇੰਨਾ ਜ਼ਿਆਦਾ ਸਪੋਰਟ ਕਰ ਰਹੇ ਹੈ। ਫਿਲਮ ਤਾਂ ਹੁਣ ਆਈ ਵੀ ਨਹੀਂ ਆ, ਔਰ ਉਸਕੇ ਬਾਅਦ ਵੀ ਲੋਕਾਂ ਨੂੰ ਇੰਨੀ ਪਸੰਦ ਆ ਰਹੀ ਹੈ, ਟ੍ਰੇਲਰ ਇੰਨਾ ਪਸੰਦ ਆ ਰਿਹਾ, ਸੌਂਗਸ ਇੰਨੇ ਪਸੰਦ ਆ ਰਹੇ, ਸੋ ਬਸ ਥੈਂਕ ਯੂ ਸੋ ਮੱਚ, ਵੀ ਆਰ ਵੈਰੀ ਗ੍ਰੇਟਫੁਲ ਐਂਡ ਲੁਕਿੰਗ ਫੋਰਵਰਡ ਟੂ 11th November। ਦਿਲਰਾਜ ਲਈ ਕੋਈ ਕੰਪਲੀਮੈਂਟ? ਦਿਲਰਾਜ ਬਹੁਤ ਹੀ ਚੰਗਾ ਇਨਸਾਨ ਹੈ ਅਤੇ ਬਹੁਤ ਹੀ ਚੰਗਾ ਐਕਟਰ ਵੀ ਆ, ਉਹ ਮੈਨੂੰ ਓਨੈਸਟਲੀ ਟ੍ਰੇਲਰ ਤੋਂ ਪਤਾ ਲੱਗ ਗਿਆ, ਕਿਉਂਕਿ ਕਾਫੀ ਸਾਰੇ ਐਸੇ ਸੀਨਸ ਤੇ ਜਿਨ੍ਹਾਂ ਵਿੱਚ ਮੈਂ ਨਹੀਂ ਸੀ, ਜੋ ਮੈਂ ਟ੍ਰੇਲਰ 'ਚ ਦੇਖਿਆ, ਔਰ ਇੰਨੇ ਪਰਫੈਕਟਲੀ ਉਹਨਾਂ ਨੇ ਪੋਰਟਰੇ ਕੀਏ ਹੈ ਕਾਫੀ ਸਾਰੇ ਸੀਨਸ, ਕਿ ਐਸਾ ਲੱਗ ਹੀ ਨਹੀਂ ਰਿਹਾ ਹੈ ਕਿ ਉਹਨਾਂ ਦੀ ਪਹਿਲੀ ਐਕਟਿੰਗ ਔਨ ਸਕਰੀਨ ਅਪੀਅਰੈਂਸ ਆ। ਬੈਸਟ ਮੂਮੈਂਟ ਕਿਹੜੀ ਰਹੀ ਹੈ, ਬੈਸਟ ਕੰਪਲੀਮੈਂਟ ਆਫਟਰ ਟ੍ਰੇਲਰ? ਆਫਟਰ ਟ੍ਰੇਲਰ ਬੈਸਟ ਕੰਪਲੀਮੈਂਟ ਤਾਂ ਇਹੀ ਹੈ ਕਿ ਤੁਹਾਡੀ ਪੰਜਾਬੀ ਬਹੁਤ ਹੀ ਚੰਗੀ ਆ, ਐਕਸੈਂਟ ਬਹੁਤ ਹੀ ਚੰਗਾ। 11 ਨਵੰਬਰ ਲਈ ਕੀ ਕਹਿਣਾ ਹੈ ਦਰਸ਼ਕ? ਇਹੀ ਕਹਿਣਾ ਹੈ ਕਿ ਪਲੀਜ਼ ਸਾਰੇ ਕੁਲਚੇ ਛੋਲੇ ਲੈ ਕੇ ਜਾਓ, ਔਰ ਕੁਲਚੇ ਛੋਲੇ ਜਾ ਕੇ ਦੇਖੋ ਆਪਣੀ ਸਾਰੀ ਫੈਮਿਲੀ ਨਾਲ, ਆਪਣੇ ਫਰੈਂਡਸ ਨਾਲ, ਤੁਹਾਨੂੰ ਬਹੁਤ ਮਜ਼ਾ ਆਏਗਾ, ਐਂਡ ਬਸ ਜਿੰਨਾ ਪਿਆਰ ਦੇ ਰਹੇ ਹੋ ਉਸਨੂੰ ਕੰਟੀਨਿਊ ਰੱਖੋ। ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ ਫਾਈਵ ਵੁੱਡ, ਅਤੇ ਬੈੱਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।